वाहगुरु जी मैं गुरु साहब की झूरी च कहना सच मन्यो सब का भला मन के पर्दे ढकोगे ना गुरु तुहाडा भला करके पर्दे जरूर ढकेगा। यह पुन की सी जी दुर्भाषी आ रहा है मैं कोई गुरबाणी तो बाहर निकल के गल नहीं करांगा। पानी इन्ना तेज आया उहदी लंगोटी रुड़ गई उहदी लंगोटी रुड़ गई तां नगन सी बेचारा खलोता पानी च। द्रौपदी ने सिर्फ अपना कपड़ा पाड़ के वगदे पानी च कपड़ा सटिया उन्हें कपड़े नाल तन ढक के क्या बेटी अज तू एक ऋषि का तन ढकिया रब तेरी पाते थे उथे ढकेगा। भाई साहब लिख दे द्रौपदी कपीन मात्र दई जो मनुष्य है। भाई गुरदास साहब मैं ता क्या गुरु गोबिंद सिंह कहिंदे आ जिन्हें तुहाडे सेवा करोगे सिमरन करोगे पुन कट्ठे होने ने पुन प्रतापन बाण जै तुन मैं फिर अर्थ करांगा पुन्ना दा प्रताप बाण बढ़ेगा घटेगा नहीं। जय तुन तेरी जय जयकार होवेगी लोग तेन जय जय करनगे तेन सब तो चंगा कहणगे जिन्हें तू पुन करेगा। उथे कह कि द्रौपदी कुपीन मात्र दई जो मनुष्य रहें ताते सभा मद बहो बसन परवाह जी उन्हें थोड़ा जहा कपड़ा दिता दुर्भाषे ऋषि नूं रब ने उहदे वास्ते सच वे कपड़े का दरिया पैदा कर दिता। मैं एक बेनती करांगा गुरमुखो पुन कदी मरदा नहीं हुंदा हां पाप करन लग पै पुन सड़न लग पैंदे आ। गुरु गोबिंद सिंह कहिंदे आ पुन प्रतापन बाढ़ जय तुम जिन्हें पुन करेगा तेज प्रताप वधेगा। बाढ़ दा अर्थ मैं कीता वढ़ना नहीं वधनगे वधनगे जय तुन तेरी धुनी जय जयकार दियां तेरियां आवाजा होणगियां। पापन के पापन बहु वचन जिन्हें पाप कीते पुंज दा लफ्ज़ी अर्थ ज बहु पुंज पुंज दा अर्थ कठ ढेर अणगिनत पापन गे बहु पुंज खपेंगे जिन्हें अज तीकरा पाप कीते ने सारे खप जाणगे जिथे पुन आ जाएगा। हुण थोड़ा जिहा पुन है की गुरबाणी मुताबक ना जी किसी लोड़वंद की मदद कर दो सची मुची पुन्ने आ जिहड़ा असीं संगत च बैठे हाँ ना भावें समझो ना समझो गुरमुखोई भी एक पुन है। गुरु साहब ने ना जदों पुन्ना का जिक्र किया जी जिन्नी कु समझ के तीन पुन बड़े वड्डे कहे गुरु साहब ने। एक तां क्या कल मैं एहो पुन गुण गोबिंद गाहे इस कलयुग विच सब तो वड्डा पुन ए वे जिहड़ा बंदा गोबिंद दे गुण गावे। दो पुन होर ने जी वह भी तुसी रोज असी पढ़ने जिहड़ा बंदा गुरु दे सामने आके हाथ जोड़ के खलो जांदा है। गुरु रामदास कहिंदे ने जिहड़ा निम्रता नाल हाथ जोड़दा है यह बड़ा वड्डा पुन जे ते जिहड़ा गुरु अगे मत्था टेकदा है उदों भी वड्डा पुन गुरु इस पुन नाल भी उहदे मत्थे दे पाप कट के रख दिंदा। काम क्रोध नगर भो भरिया मिल साधु खंडल खंडा खे पूर्व लिखत लिखे गुर पाया मन खरलिव मंडल मंडा खे कर साधु अंजुली पुन वड्डा है। गुरमुखो जिहड़ा गुरु अगे झुकेगा उहदे अगे संसार नहीं झुकेगा इस पुन नूं क्यों नहीं समझदे। हुणे असीं पढ़िया कि गुरसिखी सो थान भालिया लै धूर मुख लावा गुरसिखां की काल थाए पई जिन कर नाम त्यावा। अगे महाराज कहिंदे जिन नानक सतगुर पूजिया रोज पढ़ने जिन्हां ने गुरु की पूजा की तिन हर पूज करावा जिन्हां ने गुरु नूं पूजिया उन्हां दा पुन इन्ना वध्या गुरु ने पूजन वालियां दी पूजा करा दित्ती। इहदे अर्थ इही नहीं जी तिन हर पूज करावा पुन प्रतापन बाण जय तुन मैं वार वार तां रिपीट कर रहा अर्थ समझ पै जाण जिदन तेरे पुन्नां दा प्रताप वधेगा तेज प्रताप वधेगा तेरी जय जयकार की धुनी उठेगी। पापन के बहु पुंज खपेंगे जिन्हें पाप किए ने सड़ जाणगे। मैं सच बेनती करा तुसी पाठ कर दे गुरु घर तो वड्डी बख्शिश कोई नहीं जी। मैनू याद है भाई वीर सिंह हुणी मैं एक जगह पढ़िया सी बहुत समा पहला जदों प्रायमरी च पढ़ते सन ना ते एक असाई पादरी ना जी अमृतसर साहब खलोता ते लैक्चर दे पिया कहिंदा भी जिहड़ा एक गुनाह माफ कर दे कहिंदा बहुत चंगा जिहड़ा दो करदा कहिंदा उदू भी चंगा जिहड़ा तीन करदा। गल मुका के इत्थे कहिंदा हजरत ईसा बंदे दे 70 गुना माफ कर देंदे 70 गुना। कहन लगा फिर
ਕਹਿਣ ਲੱਗੇ ਤੇ ਸਭ ਤੋਂ ਵੱਡਾ ਜਿਹੜਾ 70 ਮਾਫ ਕਰ ਦਿੰਦਾ। ਭਾਈ ਸਾਹਿਬ ਦੇ ਨਾਨਾ ਜੀ ਬਹੁਤ ਬੰਦਗੀ ਵਾਲੇ ਸਨ, ਭਾਈ ਸਾਹਿਬ ਨੂੰ ਚਿਟਕ ਆਪਣੇ ਨਾਨਾ ਜੀ ਤੋਂ ਲੱਗੀ, ਗੱਲ ਚ ਬਸਤਾ ਪਾਇਆ, ਰੋਕ ਕੇ ਕਹਿੰਦੇ ਆ ਵੀ ਮੈਂ ਗੱਲ ਕਰ ਸਕਣਾ? ਕਹਿੰਦੇ ਨੇ ਹਾਂ ਦੱਸ ਬੱਚਾ। ਕਹਿੰਦਾ ਜਿਹੜਾ 70 ਗੁਣਾ ਮਾਫ ਕਰਿਓ ਵੱਡਾ? ਕਹਿੰਦੇ ਨੇ ਹਾਂ। ਤੇ ਕਹਿੰਦੇ ਨੇ ਜਿਹੜਾ ਕਰੋੜਾਂ ਮਾਫ ਕਰਦਾ? ਕਹਿੰਦਾ ਉਸ ਤੋਂ ਵੀ ਵੱਡਾ। ਭਾਈ ਸਾਹਿਬ ਕਹਿੰਦਾ ਮੇਰਾ ਗੁਰੂ ਨਾਨਕ ਕਰੋੜਾਂ ਗੁਣਾ ਮਾਫ ਕਰ ਦਿੰਦਾ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੀ ਫਿਰ ਗਰਭਾਸਨਾ ਭਰਿਆ ਰੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮੇਰ ਪਾਵੋ ਡੁੱਬਦੇ ਪੱਥਰ ਤਾਰੇ। ਮੈਂ ਫਿਰ ਬੇਨਤੀ ਕਰਾਂਗਾ, ਸੁਣੋ ਗੁਰਮੁਖੋ, ਪੁਨ ਪ੍ਰਤਾਪਨ ਬਾਣ ਜੈ ਤੁਨ ਪਾਪਨ ਕੇ ਬੋ ਪੁੰਜ ਖਪੈਗੇ। ਪਾਪਾਂ ਦੇ ਢੇਰਾਂ ਦੇ ਢੇਰ ਖਤਮ ਹੋ ਜਾਣਗੇ। ਕਿਵੇਂ ਢੇਰ ਖਤਮ ਹੋ ਜਾਣਗੇ ਜੀ? ਗੁਰੂ ਸਾਹਿਬ ਨੇ ਇੱਕ ਬਾਣੀ ਚ ਪ੍ਰਮਾਣ ਦਿੱਤਾ, ਮੈਨੂੰ ਯਾਦ ਹੈ ਬਾਬਾ ਜੀ ਬਚਨ ਕਰ ਦਿੰਦੇ ਸਲੋਕ, ਘੋਰ ਦੁਖਿਅੰਗ ਅਨਕ ਹੱਤਿਅੰਗ ਜਨਮ ਦਰਿਦਰੰਗ ਮਾਂ ਬਖਿਆਦਨ। ਸਲੋਕ ਸਹਿਸਕ੍ਰਿਤੀ, ਸੱਚੀ ਮੁੱਚੀ ਘੋਰ ਦੁੱਖ ਵਿੱਚ ਘਿਰਿਆ ਹੋਵੇ, ਕੋਈ ਰਾਹ ਨਾ ਲੱਭੇ, ਸਰੀਰ ਨੂੰ ਰੋਗ ਲੱਗ ਜਾਏ, ਘਰ ਵਿੱਚ ਬਹੁਤ ਕਲੇਸ਼ ਹੋਵੇ, ਗੁਰੂ ਸਾਹਿਬ ਕਹਿੰਦੇ ਨੇ ਸਾਰੇ ਮਿਟ ਜਾਣਗੇ। ਇਸ ਤਰ੍ਹਾਂ ਮਿਟਣਗੇ ਢੇਰਾਂ ਦੇ ਢੇਰ ਪਾਪ, ਜਿਵੇਂ ਇੱਕ ਸੁੱਕੀਆਂ ਲੱਕੜਾਂ ਦੇ ਢੇਰ ਲੱਗੇ ਹੋਣ, ਇੱਕ ਨਿੱਕੀ ਜੀ ਅੱਗ ਦੀ ਚਿੰਗਾੜੀ ਲਾਓ ਤੇ ਸਾਰੀਆਂ ਲੱਕੜਾਂ ਸੜ ਕੇ ਰਾਖ ਹੋ ਜਾਂਦੀਆਂ ਨੇ। ਪਿਆਰਿਓ, ਕਿਤੇ ਕੋਈ ਪਾਪਾਂ ਦੇ ਢੇਰ ਲੱਗੇ ਹੋਣ, ਬੰਦਗੀ ਦੀ ਇੱਕ ਚਿੰਗਾੜੀ ਲਾ ਦਿਓ ਤੇ ਕਰੋੜਾਂ ਜਨਮਾਂ ਦੇ ਪਾਪ ਵੀ ਸੜ ਜਾਂਦੇ ਆ, ਸਾਰੇ ਖਪ ਜਾਣਗੇ। ਘੋਰ ਦੁਖਿਅੰਗ ਅਨਕਾਤਿਅੰਗ ਜਨਮ ਦਰਿਦਰੰਗ ਮਾਂ ਬਖਿਆਦੰ ਮਿਟੰਤ ਸਗਲ ਸਿਮਰੰਤ ਹਰਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਪਾਪੜਿਆਂ ਪਛਾੜ ਬਾਣ ਸਾਵਾ ਸਨ ਕੈ, ਮਹਾਰਾਜ ਕਹਿੰਦੇ ਨੇ ਗੁਰਮੰਤਰੜਾ ਚਿਤਾਰ ਨਾਨਕ ਦੁੱਖ ਨਾ ਥੀਵੇ। ਜਦੋਂ ਜਦੋਂ ਤੂੰ ਵਾਹਿਗੁਰੂ ਵਾਹਿਗੁਰੂ ਜਪਣਾ, ਸੁਣਿਓ ਮੇਰੀ ਗੱਲ, ਕਹਿੰਦੇ ਨੇ ਇਹ ਇਸ ਤਰ੍ਹਾਂ ਵਾਹਿਗੁਰੂ ਨੂੰ ਜਪਿਆ ਕਰ, ਤੇਰੇ ਸਾਹਮਣੇ ਤੇਰੇ ਪਾਪ ਖਲੋ ਜਾਂਦੇ। ਇਹ ਗੱਲ ਸੁਣੋ ਧਿਆਨ ਨਾਲ, ਮੈਂ ਕਹਿੰਦਾ ਇਹ ਸਲੋਕ ਕਮਾਲ ਕਰ ਦਿੱਤੀ ਮਹਾਰਾਜ ਨੇ। ਹੁਣ ਗੁਰਮੰਤਰ ਜਪਦਿਆਂ ਇਹ ਤੇ ਕਹਿਣਾ ਚਾਹੀਦਾ ਸੀ ਵੀ ਤੇਰੇ ਸਾਹਮਣੇ ਗੁਰੂ ਦੇ ਚਰਨ ਆਉਣਗੇ, ਇਸ ਤਰ੍ਹਾਂ ਤੇਰੇ ਸਾਹਮਣੇ ਪਰਮਾਤਮਾ ਦੀ ਝਲਕ ਮਿਲੇਗੀ। ਮਹਾਰਾਜ ਕਹਿੰਦੇ ਨੇ ਪਾਪੜਿਆਂ ਪਛਾੜ ਬਾਣਸ ਜਾਵਾ ਸਨਕ। ਇਹ ਅਸਲ ਚ ਸਲੋਕ ਇੰਨਾ ਰਮਜ ਭਰਿਆ ਕਿ ਜਦੋਂ ਬੰਦਾ ਪਾਪ ਕਰਕੇ ਨਾਮ ਵੱਲ ਜੁੜਦਾ, ਜਦੋਂ ਨਾਮ ਜਪੇਗਾ ਉਹਦਾ ਪਾਪ ਅੱਖਾਂ ਸਾਹਮਣੇ ਆਏਗਾ, ਸਾਹਮਣੇ ਪਾਪ ਏ, ਮੂੰਹ ਚ ਗੁਰੂ ਵੇ, ਹੁਣ ਕੀ ਕਰੇ? ਗੁਰੂ ਸਾਹਿਬ ਕਹਿੰਦੇ ਡਰੀ ਨਾ ਪਾਪ ਤੋਂ, ਇਸ ਨਾਮ ਨੂੰ ਇਸ ਤਰ੍ਹਾਂ ਜਪ ਜਿਵੇਂ ਤਿੱਖਾ ਤੀਰ ਪਰਦੇ ਨੂੰ ਪਾੜ ਦਿੰਦਾ। ਤੂੰ ਵਾਹਿਗੁਰੂ ਵਾਹਿਗੁਰੂ ਕਹਿ, ਸਾਹਮਣੇ ਪਾਪ ਆਵੇ, ਜਿੰਨਾ ਪਾਪ ਸਾਹਮਣੇ ਆਉਂਦਾ ਉਹਨਾਂ ਜ਼ੋਰ ਲਾ ਕੇ ਨਾਮ ਜਪ, ਇਹ ਪਾਪ ਇਸ ਤਰ੍ਹਾਂ ਪਾਟ ਜਾਏਗਾ ਜਿਵੇਂ ਤੀਰਾਂ ਦੇ ਨਾਲ ਕੱਪੜਾ ਪਾਟ ਜਾਂਦਾ ਹੈ, ਇਹ ਪਾਟ ਜਾਏਗਾ। ਪਾਪੜਿਆਂ ਪਛਾੜ ਬਾਣ ਸਚਾਵਾ ਸਨ ਕਹਿ, ਗੁਰਮੰਤਰੜਾ ਚਿਤਾਰ ਨਾਨਕ ਦੁੱਖ ਨਾ ਥੀਵੀ, ਪੁਨ ਪ੍ਰਤਾਪਨ ਬਾਣ ਜੈ ਤੁਨ ਪਾਪਨ ਕੇ ਬਹੁ ਪੁੰਜ ਖਪੈਗੇ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਪਾਪ ਖਪ ਜਾਣਗੇ, ਸੜ ਜਾਣਗੇ ਜਦੋਂ ਤੂੰ ਪਰਮਾਤਮਾ ਦਾ ਸਿਮਰਨ ਕਰੇਗਾ। ਫਿਰ ਮੈਂ ਬੇਨਤੀ ਕਰਾਂ, ਮੈਂ ਤਿੰਨ ਤੁਕਾਂ ਦੇ ਅਰਥ ਕੀਤੇ ਨੇ, ਚੌਥੀ ਹੈ ਸਾਧ ਸਮੂਹ ਪ੍ਰਸੰਨ ਫਿਰੈ ਜਗ ਸ਼ਤਰ ਸਭੈ ਅਵਲੋਕ ਚਪੈਗੇ। ਆ ਜੀ ਬੜਾ ਵੱਡਾ ਤਰਵਾਸ ਦਿੱਤਾ, ਸਾਧ ਭਲੇ ਪੁਰਖ ਬੰਦਗੀ ਵਾਲੇ, ਗੁਰਮੁਖੋ ਸਾਧ ਹੈ ਕੌਣ? ਉਂਝ ਵੈਸੇ ਮੈਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ, ਪੂਰਨ ਸਾਧੂ ਦੇ ਜੀਵਨ ਦੀ ਕਿਰਿਆ, ਉਹਦੀਆਂ ਰਮਜ਼ਾਂ ਨੂੰ ਕੋਈ ਸਾਧੂ ਸਮਝ ਸਕਦਾ? ਗਿਆਨੀ ਬੰਦਾ ਸਿਰਫ ਉਹਦੀ ਨਿੰਦਿਆ ਕਰ ਸਕਦਾ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਵੇਖੋ ਇਹਨੂੰ ਧਿਆਨ ਨਾਲ ਸੁਣਿਓ, ਸਲੋਕ ਹੈ ਸੁਖਮਨੀ ਸਾਹਿਬ ਦਾ, ਪਹਿਲੀਆਂ ਤੁਕਾਂ ਵਿੱਚ ਰੱਬ ਦਾ ਜ਼ਿਕਰ ਹੈ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ, ਸੁਨ ਮੀਤਾ ਨਾਨਕ ਬਿਨਵੰਤਾ। ਵੈ ਕਮਾਲ ਕਰਦੇ ਮੇਰੇ ਮਿੱਤਰ, ਤੇ ਅਗਲਾ ਸ਼ਬਦ ਬਿਨਵੰਤਾ ਦਰ ਤੇ ਮੈਂ ਤੈਨੂੰ ਬੇਨਤੀ ਕਰਨੀ, ਐਵੇਂ ਪਾਪ ਨਾ ਕਰ ਲਈ ਨਿੰਦਿਆ ਕਰਨ ਵਾਲਾ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ, ਹੈਰਾਨ ਕਰਨ ਵਾਲੀ ਕਥਾ ਉਹਨਾਂ ਦੀ, ਸੱਚੀ ਮੁੱਚੀ ਅਚਰਜ ਕਥਾਵਾਂ ਨੇ। ਬੰਦਗੀ ਵਾਲਿਆਂ ਦੀਆਂ ਕਥਾਵਾਂ ਦਾ ਕੋਈ ਥਾਂ ਥੋੜਾ ਜੀ, ਬੇਅੰਤ ਐਸੇ ਨੇ ਜਿਨ੍ਹਾਂ ਦੀਆਂ ਕਥਾਵਾਂ ਸੁਣ ਸੁਣ ਕੇ ਬੰਦਾ ਹੈਰਾਨ ਹੋ ਜਾਂਦਾ ਹੈ।
ਤੇ ਮੈਂ ਤਾਂ ਇੱਕ ਦਿਨ ਬੇਨਤੀ ਕੀਤੀ ਸੀ ਕਿ ਜਿੱਥੇ ਸਾਧੂ ਹੋਵੇਗਾ ਉੱਥੇ ਯਾਦ ਰੱਖਿਓ ਨਿੰਦਕ ਜ਼ਰੂਰ ਹੋਵੇਗਾ। ਇਹ ਇਸ ਗੱਲ ਨੂੰ ਪੱਲੇ ਬੰਨ ਕੇ ਤੁਰਿਓ, ਇਹ ਰੱਬ ਦੀ ਰਚਨਾ ਹੈ ਜੀ। ਐਡਾ ਸੋਹਣਾ ਗੁਲਾਬ ਦਾ ਫੁੱਲ ਖਿੜਿਆ, ਲੰਘਦੇ ਲੋਕਾਂ ਨੂੰ ਸੁਗੰਧੀ ਦਿੰਦਾ, ਤੇ ਰੱਬ ਨੇ ਜਿਸ ਮਿੱਟੀ ਚੋਂ ਫੁੱਲ ਪੈਦਾ ਕੀਤਾ ਨਾਲ ਹੀ ਐਡਾ ਵੱਡਾ ਕੰਡਾ ਤਿੱਖਾ ਟੇਢਾ ਪੈਦਾ ਕੀਤਾ। ਜਿੱਥੇ ਫੁੱਲ ਹੋਵੇਗਾ ਉੱਥੇ ਕੰਡਾ ਹੋਵੇਗਾ, ਜਿੰਨਾ ਸੰਤਰਾ ਮਿੱਠਾ ਹੋਵੇਗਾ ਇੰਨੀ ਛਿੱਲੜ ਕੌੜੀ ਹੋਵੇਗੀ, ਜਿੰਨਾ ਬਦਾਮ ਕੀਮਤੀ ਹੋਵੇਗਾ ਉੱਪਰ ਵਾਲਾ ਛਿੱਲੜ ਬੜੀ ਡਾਢੀ ਹੋਵੇਗੀ, ਇਕੱਠੇ ਰਹਿਣਗੇ। ਜਿੱਥੇ ਚੰਦਨ ਹੋਵੇਗਾ ਉੱਥੇ ਸੱਪ ਹੋਵੇਗਾ। ਇਹ ਰੱਬ ਦੀ ਖੇਡ ਹੈ ਜੀ, ਇਹਨੂੰ ਕੌਣ ਮੇੜ ਸਕਦਾ। ਜਿੱਥੇ ਬੰਦਗੀ ਵਾਲਾ ਹੋਵੇਗਾ ਉੱਥੇ ਨਿੰਦਕ ਕੋਈ ਨਾ ਕੋਈ ਜ਼ਰੂਰ ਹੋਵੇਗਾ। ਸੱਚ ਇਹ ਵੇ ਕਿ ਜੇ ਗੁਰੂ ਅੰਗਦ ਦੇਵ ਹੋਵੇਗਾ ਤੇ ਨਿੰਦਿਆ ਕਰਨ ਵਾਲਾ ਤਪਾ ਵੀ ਕੋਲ ਹੋਵੇਗਾ। ਜੇ ਗੁਰੂ ਨਾਨਕ ਸਾਹਿਬ ਹੋਣਗੇ, ਕੋਈ ਆਖ ਹੈ ਭੂਤਨਾ ਕੋ ਕਹਿ ਬੇਤਾਲਾ, ਨਿੰਦਿਆ ਵਾਲੇ ਵੀ ਕਹੋਣਗੇ। ਇਹ ਰੱਬ ਦੀ ਰਚਨਾ ਹੈ। ਜੇ ਪ੍ਰਹਿਲਾਦ ਜੰਮੇਗਾ ਤੇ ਹਰਨਾਕਸ਼ ਤੋਂ ਪਹਿਲਾਂ ਆਏਗਾ। ਤੇ ਇੱਕ ਗੱਲ ਮੈਂ ਹੋਰ ਬੇਨਤੀ ਤੁਹਾਨੂੰ ਕਰਦੇ ਹਾਂ, ਸੁਣਿਓ ਕਿ ਖੂਨ ਦੇ ਰਿਸ਼ਤੇ ਦੀ ਗੁਰੂ ਘਰ ਵਿੱਚ ਕੋਈ ਮਹਾਨਤਾ ਨਹੀਂ। ਇੱਥੇ ਵਿਚਾਰ ਦੇ ਰਿਸ਼ਤੇ ਦੀ ਮਹਾਨਤਾ ਹੈ। ਪਿਓ ਹਰਨਾਕਸ਼ ਕਹਿ, ਪੁੱਤਰ ਪ੍ਰਹਿਲਾਦ ਹੈ, ਪੁੱਤਰ ਰੱਬ ਦੀ ਬੰਦਗੀ ਕਰਦਾ, ਪਿਓ ਬੰਦਗੀ ਕਰਦਾ, ਪਰ ਉਹ ਅੱਜ ਖੁਦ ਰੱਬ ਬਣਿਆ ਬੈਠਾ। ਪੁੱਤਰ ਤੇ ਪਿਓ ਦਾ ਖੂਨ ਇੱਕੋ ਹੈ, ਵਿਚਾਰ ਨਹੀਂ ਮਿਲਦੇ। ਪੁੱਤਰ ਭਗਤ ਬਣ ਗਿਆ ਤੇ ਪਿਓ ਦੈਂਤ ਬਣ ਗਿਆ, ਵਿਚਾਰ ਨਹੀਂ ਮਿਲੇ। ਹਜ਼ੂਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ, ਮੈਂ ਫਿਰ ਬੇਨਤੀ ਕਰਾਂਗਾ, ਜਿੱਥੇ ਸਾਧੂ ਹੋਵੇਗਾ ਉੱਥੇ ਨਿੰਦਕ ਹੋਵੇਗਾ, ਪੱਕੀ ਗੱਲ। ਉਹ ਤਜਰਬਾ ਹੈ ਜੀ ਉਹਦਾ। ਮੈਨੂੰ ਯਾਦ ਹੈ ਸੁਕਰਾਤ, ਉਹਦੇ ਬਾਰੇ ਪੜ੍ਹਿਆ ਜਾਂਦਾ, ਬੜਾ ਫਿਲੋਸਫਰ ਬੰਦਾ ਸੁਕਰਾਤ। ਉਹਦੀ ਘਰ ਵਾਲੀ ਬੜੀ ਲੜਦੀ ਸੀ ਜੀ, ਪਤਾ ਨਹੀਂ ਪਰਮੇਸ਼ੁਰ ਕੀ ਖੇਡ ਰਚਾਉਂਦਾ। ਉਹ ਜਦੋਂ ਕਿਤੇ ਸਿਆਣੇ ਵਿਦਵਾਨ, ਉਹਨੇ ਰੱਜ ਕੇ ਗਾਲਾਂ ਕੱਢਣੀਆਂ, ਬੜਾ ਭੈੜਾ ਬੋਲਣਾ ਸੁਕਰਾਤ ਨੂੰ। ਤੇ ਕਿਸੇ ਪੁੱਛਣਾ ਵੀ ਤੂੰ ਏਡਾ ਸਿਆਣਾ, ਏਡੀ ਤੈਨੂੰ ਲੋਕ ਸੁਣਦੇ ਆ, ਲੋਕ ਤੇਰੇ ਤੋਂ ਸਿੱਖਿਆ ਲੈਂਦੇ ਆ, ਤੇਰੇ ਘਰ ਚ ਆ। ਉਹਨੇ ਇੱਕ ਗੱਲ ਬੜੀ ਸੋਹਣੀ ਕਹੀ, ਕਹਿੰਦਾ ਇਹ ਨਾ ਰੱਬ ਨੇ ਮੈਨੂੰ ਇੱਕ ਪੈਮਾਨਾ ਦਿੱਤਾ ਹੈ। ਸੁਣਿਓ ਗੱਲ, ਕਹਿੰਦਾ ਪੈਮਾਨਾ ਕਿਉਂ? ਕਹਿੰਦਾ ਹੈ ਇਹ ਮੈਂ ਜਿੱਦਣ ਦੀ ਮੇਰੇ ਨਾਲ ਵਿਆਹੀ, ਕਹਿੰਦਾ ਵੀ ਰੱਜ ਕੇ ਮੈਨੂੰ ਗਾਲਾਂ ਕੱਢਦੀ ਗੁੱਸੇ ਚ, ਕਹਿੰਦਾ ਜਿੰਨੀਆਂ ਗਾਲਾਂ ਕੱਢਦੀ ਮੈਂ ਸ਼ਾਮ ਨੂੰ ਵੇਖ ਲੈਂਦੇ, ਇਹਦੀਆਂ ਗਾਲਾਂ ਸੁਣ ਕੇ ਮੇਰਾ ਅੰਦਰ ਤੇ ਨਹੀਂ ਖਿੰਡਿਆ। ਕਹਿੰਦਾ ਪੈਮਾਨਾ। ਇੱਕ ਦਿਨ ਕੀ ਹੋਇਆ ਜੀ, ਸੱਜਣ ਪ੍ਰੇਮੀ ਉਹਦੇ ਆਏ, ਉਹ ਗਾਲਾਂ ਕੱਢਦੀ ਨੇ, ਕੀ ਕੀਤਾ ਜੀ, ਭਾਂਡੇ ਮਾਂਜਦੀ ਪਈ ਸੀ, ਉਹਨੇ ਕਿਹਾ ਗੱਲ ਸੁਣੋ, ਸੁਣੀ ਨਹੀਂ, ਉਹਨੇ ਮੈਲਾ ਪਾਣੀ ਉਹਦੇ ਸਿਰ 'ਚ ਪਾਤਾ ਸੁਕਰਾਤ ਦੇ। ਲੋਕਾਂ ਕਿਹਾ ਵੀ ਅੱਜ ਜ਼ਰੂਰ ਠੋਕੇਗਾ। ਅੱਗੋ ਹੱਸ ਕੇ ਕਹਿੰਦਾ ਉਹ ਲੋਕੋ, ਅੱਜ ਤੱਕ ਰਹੀ ਸੁਣਿਆ ਸੀ ਜਿਹੜੇ ਗਰਜਦੇ ਨੇ ਉਹ ਵਰਸਦੇ ਨਹੀਂ, ਅੱਜ ਜਿਹੜੀ ਗਰਜਦੀ ਸੀ ਉਹ ਵਰਸਣ ਵੀ ਲੱਗ ਪਈ ਹੈ। ਗੱਲ ਢਾਲ ਗਿਆ ਬੰਦਾ। ਮੈਂ ਸਿਰਫ ਇੱਕ ਬੇਨਤੀ ਕਰਾਂਗਾ, ਨਿੰਦਕ ਹੋਣਗੇ, ਪਰ ਗੁਰੂ ਗੋਬਿੰਦ ਸਿੰਘ ਦਾ ਭਵਿੱਖਤ ਬਾਜ ਕਹਿ ਲਓ, ਬਚਨ ਕਹਿ ਲਓ ਜੀ, ਸਾਧ ਸਮੂਹ ਪ੍ਰਸੰਨ ਫਿਰੈ ਜਗ, ਸੰਤਾਂ ਦੇ ਟੋਲੇ, ਸਮੂਹ ਦਰ ਤੇ ਟੋਲੇ, ਬੰਦਗੀ ਕਰਨ ਵਾਲਿਆਂ ਦੇ ਇਕੱਠ, ਉਹ ਖੁਸ਼ ਹੋਣਗੇ, ਉਹਨਾਂ ਦੇ ਚਿਹਰੇ ਨਾਮ 'ਚ ਰੱਤੇ ਰਹਿਣਗੇ, ਖਿੜੇ ਰਹਿਣਗੇ। ਸ਼ਤਰ ਸਭੈ, ਜਿੰਨੇ ਨਿੰਦਕ ਨੇ, ਦੁਸ਼ਮਣ ਨੇ, ਅਵਲੋਕ, ਉਹਨਾਂ ਨੂੰ ਵੇਖ ਕੇ, ਉਹਨਾਂ ਦੀ ਵਡਿਆਈ ਵੇਖ ਕੇ ਚਪੈਂਗੇ, ਚਪੈਂਗਾ ਅਰਥੇ ਨੀਵੀਆਂ ਪਾ ਲੈਣਗੇ, ਦੱਬੇ ਜਾਣਗੇ, ਉਹਨਾਂ ਦੇ ਚਿਹਰੇ ਪੀਲੇ ਪੈ ਜਾਣਗੇ। ਸੰਤਾਂ ਦੀ ਜੈ ਜੈਕਾਰ ਹੋਵੇਗੀ, ਨਿੰਦਕ ਇੱਕ ਦਿਨ ਰੁੜ ਜਾਣਗੇ। ਫਿਰ ਮੈਂ ਬੇਨਤੀ ਕਰਾਂਗੇ, ਸਵਈਏ ਨੂੰ ਧਿਆਨ ਨਾਲ ਸੁਣੋ, ਫਿਰ ਅਰਥ ਕਰ ਦੇਣਾ, ਕਿਉਂਕਿ ਮੇਰਾ ਮਕਸਦ ਸਿਰਫ ਇਹਦੇ ਅਖਰੀ ਅਰਥਾਂ ਵੱਲ ਜ਼ੋਰ ਦੇਣਾ ਹੈ। ਦਾਨਵ, ਦੇਵ, ਫਨਿੰਦ, ਨਿਸਾਚਰ, ਭੂਤ, ਭਵਿੱਖ, ਭਵਾਨ ਜਪੈਂਗੇ। ਜੀਵ ਜਿੱਤੇ ਜਲ ਮੈਂ, ਥਲ ਮੈਂ, ਪਲ ਹੀ ਪਲ ਮੈਂ, ਸਭ ਥਾਪ ਥਪੈਂਗੇ। ਇਹਦੇ ਅਰਥ ਅਸੀਂ ਇੱਥੋਂ ਕੀਤੇ ਸਨ, ਜੀਵ ਜਿੱਤੇ ਜਿੰਨੇ ਵੀ ਜੀਵ ਨੇ, ਜਲ ਮੈਂ, ਥਲ ਮੈਂ, ਪਾਣੀ ਵਿੱਚ, ਖੁਸ਼ਕ ਜ਼ਮੀਨ ਦੇ ਉੱਤੇ, ਪਲ ਹੀ ਪਲ ਮੈਂ, ਸਭ ਥਾਪ ਥਪੈਂਗੇ। ਇੱਕ ਪਲ ਵਿੱਚ ਪਾਰ ਬ੍ਰਹਮ ਪਰਮੇਸ਼ਵਰ ਨੇ ਸਭ ਬਣਾ ਦਿੱਤੇ, ਥਾਪ ਦਿੱਤੇ। ਇਹਨਾਂ 'ਚ ਕਿਹੜੇ ਜੀ? ਪਹਿਲੀ ਤੁਕ ਦਾਨਵ, ਦੈਂਤ, ਦੇਵ, ਦੇਵ ਤੇ ਚੰਗੇ ਪੁਰਸ਼, ਫਨਿੰਦ, ਸੱਪਾਂ ਦਾ ਰਾਜਾ ਸ਼ੇਸ਼ਨਾਗ, ਜਿਹੜਾ ਵਿਸ਼ਨੂੰ ਦੀ ਸੇਜ ਹੈ। ਕਿਹਾ ਜਾਂਦਾ ਕਿ ਸ਼ੇਸ਼ਨਾਗ ਨੇ ਧਰਤੀ ਵੀ ਚੁੱਕੀ ਹੈ, ਜੇ ਵੀ ਕਹਿੰਦੇ ਹੁੰਦੇ। ਦਾਨਵ, ਦੇਵ, ਫਨਿੰਦ, ਨਿਸਾਚਰ, ਨਿਸ਼ ਰਾਤ ਨੂੰ ਚਰਨ ਵਾਲੇ, ਚੱਲਣ ਵਾਲੇ, ਭੂਤ ਪ੍ਰੇਤ ਵੱਧ ਉਰੂਆਂ, ਭੂਤ ਭਵਿੱਖ ਭਵਾਨ ਜਪਾਂਗੇ। ਗੁਰਮੁਖੋ ਕਿਹੜਾ ਚੈਲੰਜ ਕਰੇਗਾ ਇਸ ਤੁਕ ਨੂੰ? ਉਹ ਨਿੰਦਕ ਹੀ ਹੋਵੇਗਾ। ਮਹਾਰਾਜ ਕਹਿੰਦੇ ਦੇਵ ਤੇ ਦੈਂਤ, ਭੂਤ ਪ੍ਰੇਤ, ਜਿੰਨੇ ਜੀਵ ਨੇ, ਸੱਚ ਇਹ ਪਹਿਲਾਂ ਵੀ ਜਪਦੇ ਸਨ,
ਹੁਣ ਵੀ ਜਪਦੇ ਨੇ ਅਗਾਂ ਵੀ ਜਪਦੇ ਰਹਿਣਗੇ। ਭੂਤ ਭਵਿੱਖ ਭਵਾਨ ਤਿੰਨਾਂ ਕਾਲਾਂ ਦਾ ਜ਼ਿਕਰ ਹੈ। ਭੂਤ ਭਵਿੱਖ ਭਵਾਨ ਜਪਾਂਗੇ, ਅਗਲੀ ਤੁਕ ਅਸੀਂ ਅਰਥ ਕਰ ਦਿੱਤੇ ਨੇ ਜੀਵ ਜਿੱਤੇ, ਉਹ ਤੁਕ ਸੀ ਪੁੰਨ ਪ੍ਰਤਾਪਨ ਬਾੜ ਜੈ ਤੁਨ, ਜਿੰਨਾ ਕਿਸੇ ਦੇ ਪੁੰਨ ਵਧਣਗੇ ਉਹਨਾਂ ਉਹਦਾ ਪ੍ਰਤਾਪ ਵਧੇਗਾ, ਉਹਦਾ ਤੇਜ ਪ੍ਰਤਾਪ ਵਧੇਗਾ। ਪਾਪਨ ਕੇ ਬਹੁ ਪੁੰਜ ਖਪੇਗੇ, ਗੁਰਮੁਖੋ ਜਿੰਨੇ ਪਾਪ ਨੇ ਢੇਰਾਂ ਦੇ ਢੇਰ ਪਾਪ ਸੜ ਜਾਣਗੇ ਗੁਰਮੁਖੋ, ਜਿਹੜਾ ਪਰਮਾਤਮਾ ਦੀ ਬੰਦਗੀ ਦਾ ਪੁੰਨ ਕਰੇਗਾ। ਮਹਾਰਾਜ ਕਹਿੰਦੇ ਸਾਧ ਸਮੂਹ ਪ੍ਰਸੰਨ ਫਿਰੇ ਜੱਗ, ਇਸ ਦੁਨੀਆਂ 'ਚ ਬੰਦਗੀ ਕਰਨ ਵਾਲੇ ਖੁਸ਼ ਰਹਿਣਗੇ, ਉਹ ਖਿੜੇ ਰਹਿਣਗੇ। ਸ਼ਤਰ ਸਭੈ ਜਿੰਨੇ ਵਿਰੋਧੀ ਨੇ, ਜਿੰਨੇ ਨਿੰਦਕ ਨੇ, ਜਿੰਨੇ ਸ਼ਤਰੂ ਨੇ, ਅਵਲੋਕ ਉਹਨਾਂ ਨੂੰ ਵੇਖਣਗੇ, ਚਪੇਗੇ, ਨੀਵੀਆਂ ਪਾਲਣਗੇ, ਕਿਉਂਕਿ ਉਹਨਾਂ ਤੋਂ ਵਡਿਆਈ ਨਹੀਂ ਦੇਖੀ ਜਾਏਗੀ। ਇਹ ਬਚਨ ਰੋਜ਼ ਅਸੀਂ ਪੜ੍ਹਦੇ ਹਾਂ ਜੀ। ਮਹਾਰਾਜ ਜੀ ਨੇ ਕਿਹਾ ਹਰ ਯੁਗ ਯੁਗ ਭਗਤੂ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰ ਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਸਤਰ ਸ਼ਬਦ ਅਵਲੋਕ ਚਪੇਗੇ। ਨਿੰਦਕ ਵਹਿੰਦੇ ਪਿਆ, ਉਧਰੋਂ ਪ੍ਰਹਿਲਾਦ ਅੱਗ ਚੋਂ ਬਚ ਗਿਆ ਤੇ ਨਾਮਦੇਵ ਦਾ ਦਿਉਰਾ ਘੁੰਮ ਗਿਆ। ਪੀਲੇ ਕੌਣ ਪਏ? ਨਿੰਦਕ ਪਏ ਨਾ। ਸਤਰ ਸ਼ਬਦ ਅਵਲੋਕ ਚਪੇਗੇ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁੱਖ ਲਾਇਆ, ਫੇਰ ਦੀਆ ਦਿਉਰਾ ਨਾਮੇ ਕੋ, ਪੰਡੀਅਨ ਕੋ ਪਿਛਵਾਰ ਲਾ। ਉਹਨਾਂ ਵੱਲ ਪਿੱਠ ਹੋ ਗਈ, ਅਵਲੋਕ ਚਪੇਗੇ। ਮਹਾਰਾਜ ਕਹਿੰਦੇ ਨੇ ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰ ਕਰੈ ਸਭ ਕੋਈ। ਜਾਂ ਬਚਨ ਪੜ੍ਹਦੇ ਹਾਂ ਨਾਨਕ ਪ੍ਰਭ ਸ਼ਰਨਾਈ, ਮੁੱਖ ਨਿੰਦਕ ਕਹਿ ਸ਼ਾਈ। ਨਿੰਦਿਆ ਵਾਲੇ ਦਾ ਮੂੰਹ ਸਵਾਹ ਨਾਲ ਭਰਿਆ ਗਿਆ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਕੋਈ ਨਾ ਮਿਟਣਖਾਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਵਈਏ 'ਚ ਸਪਸ਼ਟ ਕਰਦੇ ਆ, ਪਰਮਾਤਮਾ ਦੀ ਇਬਾਦਤ ਸਾਰੇ ਕਰ ਰਹੇ ਆ, ਉਹਦੇ ਹੁਕਮ 'ਚ ਚੱਲ ਰਹੇ ਆ, ਉਹ ਜੀਵਾਂ ਨੂੰ ਖਿਨਵੀ ਥਾਪ ਦਿੰਦਾ ਹੈ। ਪੁੰਨ ਵਧਾਓ, ਸਿਮਰਨ ਦਾ ਪੁੰਨ ਵਧਾਓ, ਜਦੋਂ ਵੀ ਟਾਈਮ ਮਿਲੇ। ਗੁਰਮੁਖੋ ਇਹ ਨਹੀਂ ਮੈਂ ਪੰਜ ਬਾਣੀਆਂ ਪੜ੍ਹ ਲਈਆਂ, ਜੇ ਤੈਨੂੰ ਯਾਦ ਨੇ ਟਾਈਮ ਮਿਲ ਗਿਆ ਪੰਜ ਫਿਰ ਦੁਬਾਰਾ ਭਰ ਲੈ, ਤੇਰੇ ਪੁੰਨ ਜਮ੍ਹਾਂ ਹੋਣਗੇ। ਸੱਚੀ ਗੱਲ, ਕਿਤੇ ਵੀ ਜ਼ਿੰਦਗੀ 'ਚ ਕੀਤਾ ਹੋਇਆ ਪੁੰਨ ਵਿਅਰਥ ਨਹੀਂ ਜਾਂਦਾ। ਮੇਰੀ ਬੇਨਤੀ, ਚਲੋ ਪੁੰਨ ਦੀ ਥਾਂ ਕਈਆਂ ਨੂੰ ਪੁੰਨ ਸ਼ਬਦ ਤੋਂ ਪ੍ਰੋਬਲਮ ਹੋ ਜਾਣੀ, ਚੰਗਾ ਕੰਮ ਕਹਿ ਲਓ। ਅਸ ਐਨਰਜੀ ਤੇ ਉਹ ਹੀ ਰਹਿਣੀ, ਜਿੰਨਾ ਜਪਾਂਗੇ ਉਨਾ ਇਕੱਠਾ ਹੋਈ ਜਾਏਗਾ ਜੀ।